ਅੱਜ ਦਾ ਇਨਫੋਕਸ ਪ੍ਰੋਗਰਾਮ ਲੈ ਕੇ ਅਮਰ ਸਿੰਘ ਭੁੱਲਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 19 ਅਕਤੂਬਰ ਨੂੰ ਕੈਨੇਡਾ ਦੀਆਂ ਪਾਰਲੀਮੈਂਟ ਲਈ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਲਈ ਵੱਖ-ਵੱਖ ਪਾਰਟੀਆਂ ਆਪਣੇ ਤੌਰ ਤੇ ਪੂਰੀ ਢਿੱਲ ਲਾ ਰਹੀਆਂ ਹਨ ਕਿ ਉਹ ਕਿਸੇ ਨਾ ਕਿਸੇ ਤਰੀਕੇ ਆਪਣੀ ਜਿੱਤ ਪ੍ਰਾਪਤ ਕਰਕੇ ਸੱਤਾ ਹਾਸਲ ਕਰਨ। ਇਸ ਅਧੀਨ ਅਸੀਂ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਮੈਂਬਰ ਪਾਰਲੀਮੈਂਟ ਲਈ ਜੋ ਚੋਣ ਲੜਨ ਜਾ ਰਹੇ ਹਨ ਉਹਨਾਂ ਉਮੀਦਵਾਰਾਂ ਨਾਲ ਗੱਲਬਾਤ ਕੀਤੀ ਹੈ। ਅੱਜ ਅਸੀਂ ਇਸੇ सिलसिले ਨੂੰ ਅੱਗੇ ਤੋਰਦੇ ਹੋਏ ਸਾਡੇ ਸਟੂਡੀਓ ਦੇ ਵਿੱਚ ਸਾਡੇ ਜੋ ਮਹਿਮਾਨ ਨੇ ਉਹ ਨੇ ਨਿੰਦਰ ਥਿੰਦ, ਜਿਹੜੇ ਕਿ ਬਰੈਂਪਟਨ ਵੈਸਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਨੇ। ਵੈਲਕਮ ਨਿੰਦਰ। थैंक यू भदर जी। मेरे वालों प्यार भरी सत श्री अकाल जिन्ने भी घरे PTC पंजाबी प्रोग्राम देख रहे हो। ਤੁਸੀਂ ਪਹਿਲੀ ਵਾਰੀ ਚੋਣ ਲੜਨ ਜਾ ਰਹੇ ਹੋ, ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋਗੇ? जरूर जी, थैंक यू, गुड क्वेश्चन। मेरा जो बर्थ आ जन्म मेरा इत्थों दा आ, हाँ जी, in Peel। Actually I was born in Toronto, and I was brought up in Peel। जिन्नी भी मेरी पढ़ाई है वो सारी Peel दे विच होई आ। हुण I have a 11-year-old son, 11 साल दा बेटा मेरा, ते वो भी हुण you know in the school system that I was growing up in, he's doing the same school system as me। I was a former school teacher and school principal, so Brampton ਦੇ ਵਿੱਚ ਮੈਂ ਇੱਕ ਟੀਚਰ ਤੇ ਸਕੂਲ ਪ੍ਰਿੰਸੀਪਲ ਦਾ ਕੰਮ ਕੀਤਾ ਹੋਇਆ ਪ੍ਰਾਈਵੇਟ ਸਕੂਲ ਦੇ ਵਿੱਚ। ਜਿੰਨੇ ਵੀ ਬਰੈਂਪਟਨ ਦੇ ਵਿੱਚ ਕਾਫੀ ਫੈਮਲੀਜ਼ ਆ, ਆਈ ਮੀਟ them ਰੈਗੂਲਰਲੀ। ਜਿਹੜੇ ਬੱਚਿਆਂ ਨੂੰ ਮੈਂ ਪੜ੍ਹਾਇਆ ਉਹ ਹੁਣ ਤਕਰੀਬਨ 16 17 18 19 ਸਾਲ ਦੇ ਹੈਗੇ ਆ। ਵੋਟਰ ਬਣ ਗਏ। ਹਾਂਜੀ, ਉਹਨਾਂ ਵੋਟਰ ਬਣ ਗਏ ਆ। ਹਾਂਜੀ, ਤੁਹਾਡੇ ਡੈਡੀ ਦਾ ਵੀ ਕਾਫੀ ਨਾਂ ਰਿਹਾ ਕਮਿਊਨਿਟੀ ਦੇ ਵਿੱਚ, ਉਹਨਾਂ ਨੇ ਕਬੱਡੀ ਲਈ ਬਹੁਤ ਯੋਗਦਾਨ। ਤੁਹਾਨੂੰ ਕੋਈ ਕਬੱਡੀ ਤੋਂ ਜਾਂ ਜੋ ਤੁਹਾਡੇ ਡੈਡੀ ਸੀ ਉਹਨਾਂ ਨੇ ਤੁਹਾਨੂੰ ਪੋਲਿਟਿਕਸ ਦੇ ਵਿੱਚ ਆਉਣ ਲਈ ਕੋਈ ਹੈਲਪ ਕੀਤੀ ਤੁਹਾਡੀ? ਹਾਂਜੀ, ਉਹਨਾਂ ਨੇ ਬਹੁਤ ਮਦਦ ਕੀਤੀ ਮੇਰੀ। ਤੁਸੀਂ ਦੇਖ ਲਓ, ਸਮਝ ਲਓ ਵੀ ਉਹ ਮੇਰੇ ਰੋਲ ਮਾਡਲ ਨੇ। ਉਹਨਾਂ ਨੇ ਸਾਨੂੰ ਛੋਟੇ ਹੁੰਦੇ ਨੂੰ ਸਾਡੇ ਦਰਸ਼ਕਾਂ ਨੂੰ ਦੱਸੋਗੇ ਤੁਹਾਡੇ ਡੈਡੀ ਜੀ ਬਾਰੇ? ਹਾਂਜੀ, ਮੇਰੇ ਫਾਦਰ ਜੀ ਦਾ ਨਾਂ ਹੈਗਾ ਭਜਨ ਸਿੰਘ ਥਿੰਦ। ਕਾਫੀ ਡਿਕਸੀ ਗੁਰਦੁਆਰੇ ਦੇ ਵਿੱਚ ਇਨਵੋਲਵ ਆ। ਇੰਗਲੈਂਡ ਤੋਂ ਆਏ ਹੋਏ ਸੀਗੇ ਮੇਰੇ ਦੋਨੇ ਪੇਰੈਂਟਸ। ਮੇਰੇ ਦਾਦਾ ਜੀ ਪਹਿਲਾਂ ਇੰਗਲੈਂਡ ਦੇ ਵਿੱਚ 1950s ਦੇ ਵਿੱਚ ਆਏ ਸੀਗੇ, ਤੇ ਮੇਰੇ ਪੇਰੈਂਟਸ ਇੰਗਲੈਂਡ ਤੋਂ ਇੱਥੇ ਆਏ ਸੀ ਇਨ ਦੀ अर्ਲੀ 70s, ਤੇ ਮੇਰਾ ਜਨਮ ਇੱਥੋਂ ਦਾ। ਤੇ ਫਾਦਰ ਸਾਹਿਬ ਨੇ ਸਾਨੂੰ ਕਾਫੀ ਕਮਿਊਨਿਟੀ ਦੇ ਵਿੱਚ ਇਨਵੋਲਵ ਕੀਤਾ ਹੋਇਆ। ਛੋਟੇ ਹੁੰਦਿਆਂ ਨੂੰ ਸਾਨੂੰ ਗੁਰਦੁਆਰੇ ਸਾਹਿਬ ਲੈ ਕੇ ਜਾਣਾ, ਸਾਨੂੰ ਹਮੇਸ਼ਾ ਕਹਿਣਾ ਵੀ ਲੋਕਾਂ ਦਾ ਭਲਾ ਕਰੋ, ਕੰਮ ਕਰੋ ਲੋਕਾਂ ਦਾ। ਤੇ ਕਾਫੀ ਜਿਹੜੇ ਫੂਡ ਬੈਂਕਸ ਆ, ਫੂਡ ਡਰਾਈਵਸ ਇੱਥੇ ਟੋਰਾਂਟੋ ਦੇ ਵਿੱਚ ਅਸੀਂ ਕਾਫੀ ਸੇਵਾ ਕੀਤੀ ਆ। ਸਾਨੂੰ ਸਿਖਾਇਆ ਹੋਇਆ ਵੀ ਤੁਸੀਂ ਮੇਕ ਸ਼ੋਰ ਦੈਟ ਯੂ ਆਰ ਆਲਵੇਜ਼ ਇਨਵੋਲਵ ਇਨ ਕਮਿਊਨਿਟੀ ਸਰਵਿਸ। ਤੇ ਫਾਦਰ ਸਾਹਿਬ ਹੁਣ ਵੀ ਸ਼ਾਇਦ ਤੁਸੀਂ ਜਾਣਦੇ ਹੋਗੇ ਇੰਡੀਆ ਦੇ ਵਿੱਚ ਹਰੇਕ ਸਾਲ ਜਿਹੜੇ ਅੱਖਾਂ ਦਾ ਕੈਂਪ ਤੇ ਬਲੱਡ ਕੈਂਪ ਕਰਾਉਂਦੇ ਆ। ਤਕਰੀਬਨ ਕਈ ਹਜ਼ਾਰ ਲੋਕਾਂ ਦੇ ਜਿਹੜੇ ਅੱਖਾਂ ਦੀ ਪ੍ਰੋਬਲਮ ਆ ਉਹਨਾਂ ਦੀ ਸੇਵਾ ਕਰਦੇ ਆ। ਯੂ ਹੈਵ ਐਨੀ ਅਦਰ ਐਕਸਪੀਰੀਅੰਸ ਇਨ ਪੋਲਿਟਿਕਸ? ਹਾਂਜੀ ਜ਼ਰੂਰ ਜੀ। ਜਿਹੜਾ ਮੇਰਾ ਸਕੂਲ ਟੀਚਰ ਤੇ ਪ੍ਰਿੰਸੀਪਲ ਦਾ ਸੀਗਾ, I'll give you a little bit of history। when I finished being a school principal, ਕਿੰਨੇ ਚਿਰ ਰਹੇ ਤੁਸੀਂ ਪ੍ਰਿੰਸੀਪਲ? ਮੈਂ ਪ੍ਰਿੰਸੀਪਲ ਰਹੀ 2 ਸਾਲ। ਹਾਂਜੀ, ਤੇ ਉਦੋਂ ਬਾਅਦ ਦੇ ਵਿੱਚ ਮੇਰਾ ਬੇਟਾ ਦਾ ਜਨਮ ਹੋਇਆ ਸੀ। ਤੇ ਮੇਰੇ ਦਿਲੋਂ ਮੈਂ ਚਾਹੁੰਦੀ ਸੀ ਵੀ ਜਿਹੜੇ ਬੱਚਿਆਂ, ਜਦੋਂ ਮੈਂ ਟੀਚਰ ਸੀਗੀ ਔਰ ਸਕੂਲ ਪ੍ਰਿੰਸੀਪਲ, ਕਈ ਬੱਚੇ ਸਕੂਲ ਦੇ ਵਿੱਚ ਆ ਕੇ ਕੋਈ ਨਾ ਕੋਈ ਉਹਨਾਂ ਨੂੰ ਪ੍ਰੋਬਲਮ ਹੁੰਦੀ ਸੀ, ਕੋਈ ਤਕਲੀਫ ਹੁੰਦੀ ਸੀ। ਬੱਚੇ ਕਈਆਂ ਨਿਆਣਾ ਜਿਨ੍ਹਾਂ ਕੋਲ ਖਾਣਾ ਨਹੀਂ ਸੀ ਹੁੰਦਾ ਲੰਚ ਬੈਗ ਦੇ ਵਿੱਚ, ਜਾਂ ਬੱਚੇ ਕਈ ਸਕੂਲ ਦੇ ਆਉਂਦੇ ਸੀ ਜਿਹੜੇ ਫੈਮਲੀਜ਼ 'ਚੋਂ ਆਉਂਦੇ, ਅਬਿਊਸਿਵ ਫੈਮਲੀਜ਼ ਦੇ ਵਿੱਚੋਂ ਆਉਂਦੇ ਸੀ। ਸੋ ਕਈ ਚੀਜ਼ਾਂ ਤੁਸੀਂ ਦੇਖਦੇ ਆ। ਉਸ ਤੋਂ ਬਾਅਦ ਫਿਰ ਮੈਂ ਰੀਜਨਲ ਅਪੀਲ 'ਚ ਕੰਮ ਕੀਤਾ ਹਾਈ ਰਿਸਕ ਫੈਮਲੀਜ਼ ਦੇ ਨਾਲ, ਜਿਹੜੇ ਬੱਚੇ ਹੈਗੇ ਆ ਵੈਰੀ ਇੰਟੈਂਸ ਤੇ ਕ੍ਰਾਈਸਿਸ ਸਿਚੁਏਸ਼ਨ 'ਚ ਘਰਾਂ 'ਚ ਜੋ ਹੈਗੇ ਆ, ਉਹ ਉਹਨਾਂ ਦੇ ਘਰਾਂ 'ਚ ਜਾ ਕੇ ਨਰਸਾਂ ਦੇ ਨਾਲ ਹੈਲਥ ਡਿਪਾਰਟਮੈਂਟ ਦੇ ਵਿੱਚ ਕੰਮ ਕੀਤਾ, ਹੈਲਪਿੰਗ ਫੈਮਲੀਜ਼ ਦੈਟ ਆਰ ਇਨ ਨੀਡ। ਸੋ ਜਿਹੜੇ ਹਾਈ ਰਿਸਕ ਫੈਮਲੀਜ਼, ਉਹਨਾਂ ਨਾਲ ਕੰਮ ਕਰਕੇ ਉਸ ਤੋਂ ਬਾਅਦ MP ਪਾਰਮ ਗਿੱਲ ਜਿਹੜੇ ਹੈਗੇ ਆ ਮੈਂਬਰ ਪਾਰਲੀਮੈਂਟ ਫॉर ਬਰੈਂਪਟਨ ਸਪ੍ਰਿੰਗਡੇਲ, ਹਾਂਜੀ, ਉਹਨਾਂ ਦੇ ਦਫ਼ਤਰ ਦੇ ਵਿੱਚ ਮੈਂ ਐਜ਼ ਚੀਫ ਆਫ ਸਟਾਫ ਕੰਮ ਕੀਤਾ ਹੋਇਆ। ਕਿੰਨੇ ਸਾਲ ਕੀਤਾ? ਹਾਂਜੀ, 4.5 ਸਾਲ ਕੀਤਾ। ਹਾਂਜੀ, ਸੋ ਮੈਨੇਜ ਬੋਥ ਦੀ ਆਟਵਾ ਆਫਿਸ ਐਜ਼ ਵੈਲ ਐਜ਼ ਦ ਬਰੈਂਪਟਨ ਆਫਿਸ। ਸੋ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਆਟਵਾ ਪਾਰਲੀਮੈਂਟ ਦੇ ਵਿੱਚ ਕਿਸ ਤਰੀਕੇ ਨਾਲ ਕੰਮ ਚੱਲਦਾ, ਸਿਸਟਮ ਕੀ ਆ, ਉਹਦੇ ਬਾਰੇ
ਚੰਗੀ ਤਰ੍ਹਾਂ ਜਾਣਦਾ ਸਰਕਾਰ ਦਾ ਤੇ ਪਾਰਟੀ ਦਾ। ਹਾਂਜੀ ਆਈ ਥਿੰਕ ਜਦੋਂ ਆਪਣੇ ਕੋ ਤੁਸੀਂ ਕੰਮ ਕਰਦੇ ਐਕਸਪੀਰੀਅੰਸ ਬਣ ਜਾਂਦਾ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਗਵਰਨਮੈਂਟ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਤੁਸੀਂ ਆਟੋਆ ਦੇ ਵਿੱਚ ਪਾਰਲੀਮੈਂਟ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਕਿਹੜੇ ਤੁਸੀਂ ਕੰਮ ਕਰ ਸਕਦੇ ਕਿਹੜੇ ਨਹੀਂ ਕੰਮ ਹੋ ਸਕਦੇ। ਬਾਕੀ ਜਿਹੜੇ you get a good understanding we apne 10 level the government, there's 3 different levels of government, kere level of government can do what and how to work well with the government। ਤੁਹਾਡਾ ਬੇਟਾ ਬਹੁਤ ਛੋਟਾ ਜੇ 9 year old ਜੀ, 11 ਸਾਲ 11 ਸਾਲ ਦਾ, ਤੇ ਤੁਸੀਂ ਇਹਦੇ ਲਈ ਟਾਈਮ ਕੱਢ ਸਕੋਗੇ ਪੋਲਿਟਿਕਸ ਦੇ ਲਈ? ਹਾਂਜੀ ਜ਼ਰੂਰ ਜੀ। I'm a very committed mom. Mera jo lifestyle ja I am at work or I'm spending time at home with my son, with so homework, after school activities, being very involved. Or they did a soccer day, I was the coach in a soccer team. Koi bhi activities I've always in Scouts Canada mere naal sara program jara ede naal volunteer bhi karandi rahi। So as politics to which jaan to bhi pehla ohne kafi menu encourage bhi kita hoya we mom you should get involved more, you're an inspiration to me, I want you to be an inspiration to other people as well। ਜੀ ਸਾਡੀ ਗੱਲਬਾਤ ਇਸੇ ਤਰ੍ਹਾਂ ਜਾਰੀ ਰਹੇਗੀ, ਅਸੀਂ ਲੈਣੇ ਇੱਕ ਛੋਟੀ ਜੀ ਬ੍ਰੇਕ। ਬ੍ਰੇਕ ਤੋਂ ਬਾਅਦ ਸਾਡੀ ਗੱਲਬਾਤ ਜਾਰੀ ਹੈ ਨਿੰਦਰ ਥਿੰਦ ਦੇ ਨਾਲ, ਜਿਹੜੇ ਕਿ ਬ੍ਰੈਂਪਟਨ ਵੈਸਟ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਨੇ। ਥਿੰਦ, ਤੁਸੀਂ ਨਿੰਦਰ ਮੈਨੂੰ ਇੱਕ ਗੱਲ ਦੱਸੋਗੇ ਕਿ ਬ੍ਰੈਂਪਟਨ ਦੇ ਇਸ ਹਲਕੇ ਤੋਂ ਤੁਸੀਂ ਚੋਣ ਲੜ ਰਹੇ ਹੋ, ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਲੋਕਾਂ ਦਾ ਕਿਸ ਤਰ੍ਹਾਂ ਰਿਸਪੌਂਸ ਆ, ਵੋਟਰ ਕਿਵੇਂ ਰਿਸਪੌਂਸ ਦੇ ਰਹੇ ਹਨ? ਹਾਂਜੀ ਜ਼ਰੂਰ ਜੀ, the response is very good। ਤਕਰੀਬਨ ਆਪਾਂ ਹੁਣ ਰੋਜ਼ ਹੀ ਡੋਰ ਨੌਕਿੰਗ ਤੁਸੀਂ ਕਹਿ ਲਓ ਦਿਨ ਸਵੇਰ ਤੋਂ ਲੈ ਕੇ ਰਾਤ ਤੱਕ ਡੋਰ ਨੌਕਿੰਗ ਹੀ ਕਰ ਰਹੇ ਹਾਂ, ਤੇ ਜਿਹੜੀ ਰਿਸਪੌਂਸ ਮਿਲਦੀ ਹੈ ਇਟਸ ਵੈਰੀ ਰਿਸੈਪਟਿਵ। ਕਾਫੀ ਜਿਹੜੇ ਫੈਮਲੀਜ਼ ਆ ਡੋਰ ਦੇ ਵਿੱਚ ਦੇ ਆਰ ਵੈਰੀ ਪ੍ਰੋ ਕੰਜ਼ਰਵੇਟਿਵ ਪਾਰਟੀ, ਸਪੈਸ਼ਲੀ ਜਿਹੜੇ ਆਪਣੇ ਇਕੋਨਮੀ ਦਾ ਕੰਮ ਕੀਤਾ ਹੋਇਆ ਸਾਡੀ ਪਾਰਟੀ ਨੇ, ਦੇ ਆਰ ਵੈਰੀ ਪ੍ਰਾਊਡ ਵੀ ਇਕੋਨਮੀ ਇਜ਼ ਸਟਰੋਂਗ, jobs great ho rahi hain, and some of the issues that they bring up is taxes. We taxes kafi Conservative Party ne kafi taxes low kitte hoya, but other provinces, the province and the city taxes are high। ਤੁਸੀਂ ਕੰਜ਼ਰਵੇਟਿਵ ਪਾਰਟੀ ਕਿਉਂ ਚੁਣੀ, ਹਾਲਾਂਕਿ ਬਹੁਤ ਸਾਰੇ ਲੋਕ ਆਪਣੇ ਲਿਬਰਲ ਪਾਰਟੀ ਨਾਲ ਜੁੜੇ ਨੇ, ਐਨਡੀਪੀ ਨਾਲ ਜੁੜੇ ਹੋਏ ਨੇ, ਇਹੀ ਪਾਰਟੀ ਕਿਉਂ ਚੁਣੀ ਤੁਸੀਂ? ਹਾਂਜੀ ਵੈਰੀ ਗੁੱਡ ਕੁਐਸਚਨ। ਤੁਸੀਂ ਕਹਿ ਲਓ ਵੀ ਆਪਾਂ ਛੋਟੇ ਹੁੰਦੇ ਸਾਰੇ, ਮੈਂ ਤਾਂ ਕਹਿੰਦੀ ਵੀ ਸਾਰੇ ਮੇਨਲੀ ਪ੍ਰੋ ਲਿਬਰਲ ਹੀ ਹੁੰਦੇ ਸੀਗੇ, ਤੇ ਜਦੋਂ ਮੈਂ ਆਪ ਥੋੜ੍ਹਾ ਜਿਹਾ ਇਨਵੋਲਵ ਪੋਲੀਟਿਕਸ ਦੇ ਵਿੱਚ ਹੋਈਆਂ, ਮੈਂ ਜਿਹੜੇ ਪਾਲਿਸੀਜ਼ ਦੇਖ ਕੇ ਆਈ ਸੌ ਅ ਬਿਗ ਡਿਫਰੈਂਸ ਵਿੱਚ ਜੋ ਲਿਬਰਲ ਪਾਰਟੀ ਦੇ ਪਾਲਿਸੀਜ਼ ਆ ਤੇ ਕੰਜ਼ਰਵੇਟਿਵ ਪਾਰਟੀ ਦੇ ਪਾਲਿਸੀਜ਼ ਆ। ਜਿਹੜੇ ਕੰਜ਼ਰਵੇਟਿਵ ਪਾਰਟੀ ਇਜ਼ ਵੈਰੀ ਮਚ family, ਜਿਹੜੇ ਤੁਸੀਂ ਕਹਿ ਲਓ family values, they're very stronger with family values। ਜਿਹੜਾ ਹੁਣ ਲਿਬਰਲ ਪਾਰਟੀ ਕਹਿ ਰਹੇ ਆ ਵੀ ਅਸੀਂ marijuana legalize ਕਰਨਾ ਚਾਹੁੰਦੇ ਹਾਂ, they want to legalize marijuana, have it in local gas stations। ਜਾਂ ਉਹ ਕਹਿ ਰਹੇ ਆ ਜੋ prostitution ਆਪਾਂ legalize ਕਰਨਾ। ਇੱਕ ਹੁਣ ਤੁਸੀਂ ਦੇਖ ਲਓ ontario ਦੇ ਵਿੱਚ ਜਿਹੜੀ sex ed curriculum ਆ ਗਈ already। This is a concern for me as a mom, as a former educator as well। ਤੇ ਇਸ ਤਰ੍ਹਾਂ ਕਾਫੀ ਜੋ policies liberal party ਲੈ ਕੇ ਮੋਰੇ ਆ ਰਹੀ ਆ, ਇਹਨਾਂ ਚੀਜ਼ਾਂ ਤੋਂ ਮੈਂ ਕਾਫੀ ਖਿਲਾਫ ਪਰ ਇਹਨਾਂ 'ਚ ਕਈ ਇਸ਼ੂ ਤਾਂ ਜਿਹੜੇ ਪ੍ਰੋਵਿੰਸ ਨਾਲ ਸੰਬੰਧਿਤ ਨੇ, ਜਿਵੇਂ ਸੈਕਸ ਐਜੂਕੇਸ਼ਨ ਸਕੂਲਾਂ 'ਚ ਲੈ ਕੇ ਆ ਰਹੀ ਹੈ, ਤਾਂ ਪ੍ਰੋਵਿੰਸ ਨਾਲ ਰਿਲੇਟਡ ਹੈ। ਹਾਂਜੀ, ਇਹ ਫੈਡਰਲ ਨਾਲ ਤਾਂ ਰਿਲੇਟਡ ਨਹੀਂ ਹੈਗਾ। ਹਾਂਜੀ, ਤੇ ਤੁਸੀਂ ਬ੍ਰੈਂਪਟਨ ਦੇ ਜਿਸ ਰਾਈਡਿੰਗ ਤੋਂ ਚੋਣ ਲੜ ਰਹੇ ਹੋ, ਉੱਥੇ ਬਹੁਤ ਸਾਰੀਆਂ ਲੋਕਾਂ ਦੀਆਂ ਪ੍ਰੋਬਲਮਾਂ ਨੇ, ਕੀ ਪ੍ਰੋਬਲਮਾਂ ਤੁਹਾਡੇ ਸਾਹਮਣੇ ਹੁਣ ਤੱਕ? ਹਾਂਜੀ ਆਫ ਕੋਰਸ, ਇੱਕ ਤਾਂ ਆਹੀ ਜਿਹੜੀ ਸੈਕਸ ਐਡ ਕਰੈਕੂਲਮ ਆ, ਜਦੋਂ ਵੀ ਡੋਰ ਨੌਕਿੰਗ ਕਰ ਰਹੀ ਹਾਂ ਆਈ ਐਮ ਹੀਅਰਿੰਗ ਇਹੀ ਨੰਬਰ 1 ਇਸ਼ੂ ਇਜ਼ ਦਿਸ ਐਟ ਦ ਡੋਰਸ। ਤੇ ਈਵਨ ਦੋ ਇਹ ਜ਼ਰੂਰ ਹੈਗਾ ਵੀ ਪ੍ਰੋਵਿੰਸ਼ੀਅਲ, ਪਰਸਨਲੀ ਕੀ ਤੁਹਾਡੇ ਕੀ ਵਿਊ ਨੇ ਇਹਦੇ ਬਾਰੇ? ਹਾਂਜੀ ਆਈ ਐਮ ਕੰਪਲੀਟਲੀ ਅਗੇਂਸਟ ਇਟ, ਬਿਕਾਜ਼ ਇਹ ਆਬਵੀਅਸਲੀ ਮੇਰਾ ਬੇਟਾ 11 ਸਾਲ ਦਾ ਹੈਗਾ, ਤੇ ਇੱਕ ਟੀਚਰ ਤੇ ਸਕੂਲ ਪ੍ਰਿੰਸੀਪਲ ਤੌਰ ਤੇ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਜਿਹੜੀ ਇਨਫੋਰਮੇਸ਼ਨ ਉਹ ਦੇ ਰਹੇ ਆ ਇਟਸ ਟੂ ਮਚ ਇਨਫੋਰਮੇਸ਼ਨ ਟੂ ਸੂਨ। ਜਿਹੜੀ ਏਜ ਆ ਬੱਚਿਆਂ ਦੀ ਉਹ ਏਜ ਅਪਰੋਪਰੀਏਟ ਨਹੀਂ ਹੈਗੀ। ਸੋ it's not something that I am in favor of, and this is what I'm hearing at the doors. People are not are very upset about it, even though a provincial issue if we I still have to listen to those issues and concerns. I still have to speak to the families, and personally as well as a mom, I don't want my son having to deal with this as well। ਜਦੋਂ ਤੁਸੀਂ ਇਲੈਕਸ਼ਨ ਲਈ ਖੜੇ ਹੋਏ
ਤੁਸੀਂ ਤੁਹਾਡੇ ਮਾਈਂਡ 'ਚ ਕੀ ਗੱਲ ਸੀ ਕਿ what do you think on that time? ਹਾਂਜੀ, ਮੈਂ ਜਦੋਂ ਹਾਈ ਸਕੂਲ ਦੇ ਵਿੱਚ ਸੀ 17 ਸਾਲ ਦੀ ਸੀ ਤਾਂ ਮੈਂ ਹਮੇਸ਼ਾ ਕਹਿੰਦੀ ਸੀ ਵੀ ਇੱਕ ਦਿਨ ਮੈਂ MP ਬਣਨਾ ਚਾਹੁੰਦੀ ਹਾਂ। ਹਾਂਜੀ, MPP ਨਹੀਂ, MPP ਮੈਂ MP ਕਿਹਾ ਸੀ ਉਦੋਂ that I would like to be an MP one day। ਤੇ I think it's just ਜਦੋਂ ਤੁਸੀਂ ਇੰਜੋਏ ਕਰਦੇ ਆ ਪਬਲਿਕ ਸਰਵਿਸ ਕਰਨਾ, ਲੋਕਾਂ ਦੀ ਮਦਦ ਕਰਨੀ, ਹੈਲਪ ਕਰਨਾ, ਤੇ ਇਹ ਚੀਜ਼ਾਂ ਮੇਰੇ ਸ਼ੁਰੂ ਤੋਂ ਛੋਟੀ ਹੁੰਦੀ ਮੇਰੇ ਦਿਲ ਦੇ ਵਿੱਚ ਸੀਗਾ ਵੀ ਮੈਂ ਲੋਕਾਂ ਦੀ ਸੇਵਾ ਕਰਾਂ। ਹੁਣ ਤੁਸੀਂ ਪਰਮ ਗਿੱਲ ਜੀ ਨਾਲ ਰਹਿ ਕੇ ਮੇਰੇ ਖਿਆਲ ਆ ਵੀ ਕਾਫੀ ਚੀਜ਼ਾਂ ਰਨ ਕੀਤੀਆਂ, ਕਾਫੀ ਸਿੱਖਿਆ ਤੁਹਾਨੂੰ ਉਹਦੇ 'ਚੋਂ ਲੱਗੇ। ਕੀ ਸੋਚ ਕੇ ਤੁਸੀਂ ਉਹਦੇ ਬਾਅਦ ਜਿਹੜਾ ਹੈਗਾ ਹੁਣ ਤੁਸੀਂ ਉਹਨਾਂ ਦੇ ਨਾਲ ਵੀ ਰਹਿ ਕੇ ਅੱਗੇ ਕੰਮ ਕਰ ਸਕਦੇ ਸੀ, ਪਰ ਤੁਸੀਂ ਅਲੱਗ ਤੌਰ 'ਤੇ ਜਿਹੜਾ ਹੈਗਾ ਆਪਣੇ ਇੱਕ ਵੱਖਰੇ ਹਲਕੇ ਦੇ ਵਿੱਚੋਂ ਨਵਾਂ ਹਲਕਾ ਜਿਹੜਾ ਰਾਈਡਿੰਗ ਬਣੀ ਆ ਜਿਹੜੀ ਜਿੱਥੋਂ ਤੁਸੀਂ ਚੋਣ ਲੜ ਰਹੇ ਹੋ, ਹਾਂਜੀ, ਤੇ ਕੀ ਸੋਚ ਕੇ ਤੁਸੀਂ ਪਰਮ ਗਿੱਲ ਜੀ ਆਪਣੇ ਵੱਖਰੇ ਰਾਈਡਿੰਗ ਤੋਂ ਚੋਣ ਲੜ ਰਹੇ ਨੇ, ਤੁਸੀਂ ਵੱਖਰੀ ਰਾਈਡਿੰਗ ਤੋਂ ਚੋਣ ਲੜ ਰਹੇ ਹੋ, ਤੁਸੀਂ ਉਹਨਾਂ ਨਾਲ ਵੀ ਰਹਿ ਕੇ ਕੰਮ ਕਰ ਸਕਦੇ ਸੀ, ਕਿਉਂ ਨਹੀਂ ਕੀਤਾ? ਹਾਂਜੀ, ਵੈਰੀ ਗੁੱਡ ਕੁਐਸਚਨ। ਕਾਫੀ ਕਮਿਊਨਿਟੀ ਨੇ ਮੈਨੂੰ ਕਈ ਵਾਰੀ ਪੁੱਛਿਆ ਹੋਇਆ ਵੀ ਤੁਸੀਂ ਪਲੀਜ਼ ਤੁਸੀਂ ਆਪਣਾ ਨਾਮ ਮੋਰੇ ਕਰੋ, ਹੈ ਨਾ, ਤੇ ਕਈ ਸਾਲ ਹੋ ਗਏ ਕਮਿਊਨਿਟੀ ਨੇ ਮੈਨੂੰ ਇਹ ਗੱਲ ਕਹੀ ਨੂੰ, ਤੇ ਦ ਟਾਈਮ ਵਾਜ਼ ਰਾਈਟ, ਤੇ ਹੁਣ ਦ ਟਾਈਮ ਵਾਜ਼ ਰਾਈਟ। ਤੇ ਪਰਮ ਗਿੱਲ ਜੀ ਉਹਨਾਂ ਨੇ ਵੀ ਮੈਨੂੰ ਇਨਕਰੇਜ ਕੀਤਾ ਵੀ ਤੁਸੀਂ ਆਪਣਾ ਨਾਂ ਬਰੈਂਪਟਨ ਵੈਸਟ ਦੇ ਵਿੱਚ ਫੋਰਵਰਡ ਕਰੋ, ਤੇ ਇਸ ਕਰਕੇ ਮੈਂ ਇੱਕ ਮੇਰਾ ਵੀ ਡ੍ਰੀਮ ਸੀਗਾ, ਇੱਕ ਕਮਿਊਨਿਟੀ ਨੇ ਵੀ ਕਾਫੀ ਜੋਰ ਪਾਇਆ। ਪਰਮ ਗਿੱਲ ਜੀ ਪਾਰਲੀਮੈਂਟਰੀ ਸੈਕਟਰੀ ਸੀ ਤੇ ਤੁਸੀਂ ਉਹਨਾਂ ਦੇ ਆਫਿਸ ਦੇ ਵਿੱਚ ਕੰਮ ਕਰ ਰਹੇ ਸੀ ਕਿਉਂਕਿ ਤੁਸੀਂ ਹੈਡ ਸੀ ਉੱਥੇ। ਕਿਹੋ ਜਿਹੀਆਂ ਲੋਕਾਂ ਦੀਆਂ ਮੁਸ਼ਕਿਲਾਂ, ਕਿਉਂਕਿ ਜਿੰਨਾ ਕੁ ਮੈਨੂੰ ਪਤਾ ਇਸੇ ਰਾਈਡਿੰਗ ਦੇ ਵਿੱਚੋਂ ਕੁਛ ਪਾਰਟ ਜਿਹੜਾ ਹੈਗਾ ਉਹ ਤੁਹਾਡੀ ਰਾਈਡਿੰਗ ਦੇ ਵਿੱਚ ਵੀ ਆ ਗਿਆ? ਨਹੀਂ ਜੀ, ਇਹ ਵੱਖਰਾ। ਹਾਂਜੀ, ਇਹ ਜਿਹੜਾ ਰਾਈਡਿੰਗ ਆ 100% ਕਾਲ ਸੀਬੈਕ ਦੀ ਰਾਈਡਿੰਗ ਸੀ, ਸੋ ਕਾਲ ਸੀਬੈਕ ਦੀ ਰਾਈਡਿੰਗ ਜਿਹੜੀ ਆ ਉਹ ਡਿਵਾਈਡ ਹੋ ਗਈ। ਹਾਂਜੀ, ਓਕੇ। ਤੁਸੀਂ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਸੀ ਕੰਮਾਂ ਕਰਨ ਲਈ, ਕੋਈ ਇਮੀਗ੍ਰੇਸ਼ਨ ਦਾ ਕੰਮ ਜਾਂ ਹੋਰ ਕੋਈ, ਕਿਸ ਤਰ੍ਹਾਂ ਦੀਆਂ ਜ਼ਿਆਦਾ ਮੁਸ਼ਕਿਲਾਂ ਤੁਹਾਨੂੰ ਦੇਖਣ ਨੂੰ ਮਿਲੀਆਂ ਇਸ ਬਰੈਂਪਟਨ ਦੇ ਵਿੱਚ? ਹਾਂਜੀ, ਆਈ ਥਿੰਕ ਜਿਹੜੀ ਆਪਾਂ ਕਮਿਊਨਿਟੀ ਦੇਖੋ ਆਪਣੀ ਜਿਹੜੀ ਐਥਨਿਕ ਕਮਿਊਨਿਟੀ ਆ ਬਰੈਂਪਟਨ ਦੇ ਵਿੱਚ, ਨੰਬਰ 1 ਇਸ਼ੂ ਵਾਜ਼ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਕੇਸਿਸ ਦੇ ਵਿੱਚ ਕਾਫੀ ਕੰਮ ਕੀਤਾ ਹੋਇਆ। ਬਾਕੀ ਕੈਨੇਡਾ ਰੈਵਨਿਊ ਦੇ ਨਾਲ ਏਜੰਸੀ ਦੇ ਨਾਲ ਕੰਮ ਕੀਤਾ ਹੋਇਆ, ਸਰਵਿਸ ਕੈਨੇਡਾ, ਸੋ ਵਨ ਇਟ ਕਮਸ ਟੂ ਪੈਨਸ਼ਨਸ ਔਰ ਇਟ ਕਮਸ ਟੂ EI ਕੇਸਿਸ। ਬਾਕੀ ਜੋ ਕਈ ਵਾਰੀ ਇਟਸ ਜਸਟ ਇਸ਼ੂਜ਼, ਕਈ ਬਿਲਸ ਆਉਂਦੇ ਮੋਰੇ, ਪਾਲਿਸੀਜ਼, ਉਹ ਸਾਰੇ ਜਿਹੜੀ ਕੰਮ ਉਹ ਸਾਰਾ ਬੇਸਿਕਲੀ ਕੰਮ ਕੀਤਾ ਹੋਇਆ। 2011 ਦੇ ਵਿੱਚ ਓਨਟਾਰੀਓ ਦੇ ਪੀਲ ਦੇ ਵਿੱਚ ਹਾਂਜੀ ਮੋਸਟਲੀ ਕੰਜ਼ਰਵੇਟਿਵ ਪਾਰਟੀ ਦੇ MP ਇਲੈਕਟ ਹੋਏ। ਹਾਂਜੀ, ਇਸ ਵਾਰ what do you think this time? ਹਾਂਜੀ, I think that it was very nice to see 2011 ਵਿੱਚ ਜਿਹੜਾ ਸਾਰਾ ਪੀਲ ਲਈ ਆ ਸਾਰਾ ਬਲੂ ਹੋ ਗਿਆ, all of Peel region turn blue, ਤੇ ਮੈਨੂੰ ਉਮੀਦ ਆ ਵੀ ਗਾਹਾਂ ਵੀ ਹੁਣ ਆ ਜਿਹੜੀ ਅਕਤੂਬਰ 19 ਨੂੰ ਇਲੈਕਸ਼ਨ ਹੋਣੀ ਆ, I think our policies are quite strong। ਜਿਹੜੇ ਆਪਣੀ ਟਰੈਕ ਰੈਕਡ ਆ ਕੰਜ਼ਰਵੇਟਿਵ ਪਾਰਟੀ ਦੀ, it's very strong, great leadership, ਆਪਣਾ ਪ੍ਰਾਈਮ ਮਿਨਿਸਟਰ ਨੇ ਕਾਫੀ ਵਧੀਆ ਕੰਮ ਕੀਤਾ ਹੋਇਆ, so I'm confident ਵੀ ਹੁਣ ਅਕਤੂਬਰ 19 ਨੂੰ ਵੀ ਆਪਣੀ ਜਿਹੜੀ ਪੀਲ ਰੀਜਨ ਆ will be all blue again। ਆਪਣੀ ਗੱਲਬਾਤ ਇਸੇ ਤਰ੍ਹਾਂ ਜਾਰੀ ਰਹੇਗੀ। ਅਸੀਂ ਆਉਂਦੇ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਵਾਪਸ। ਬ੍ਰੇਕ ਤੋਂ ਬਾਅਦ ਸਾਡੀ ਗੱਲਬਾਤ ਚੱਲ ਰਹੀ ਹੈ ਨਿੰਦਰ ਥਿੰਦ ਜੀ ਨਾਲ, ਜਿਹੜੇ ਕਿ ਕੰਜ਼ਰਵੇਟਿਵ ਉਮੀਦਵਾਰ ਨੇ। ਨਿੰਦਰ, ਤੁਹਾਡੇ ਡੈਡੀ ਕਾਫੀ ਇਨਵੋਲਵ ਰਹੇ ਕਮਿਊਨਿਟੀ ਦੇ ਵਿੱਚ, ਕੀ ਉਹਦਾ ਫਾਇਦਾ ਤੁਹਾਨੂੰ ਇਹਨਾਂ ਇਲੈਕਸ਼ਨ 'ਚ ਮਿਲੂਗਾ, ਲਾਭ ਹੋਏਗਾ? ਹਾਂਜੀ, ਆਈ ਥਿੰਕ ਜ਼ਰੂਰ ਜੀ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ ਕਾਫੀ ਮੇਰੇ ਫਾਦਰ ਸਾਹਿਬ ਨੇ ਕੰਮ ਕੀਤਾ ਹੋਇਆ, ਤੇ ਮੈਂ ਬਹੁਤ ਆਪਣੇ ਆਪ ਨੂੰ ਬਹੁਤ ਲੱਕੀ ਕੰਸੀਡਰ ਕਰਦੀ ਹਾਂ ਵੀ ਇਸ ਤਰ੍ਹਾਂ ਦਾ ਫਾਦਰ ਸਾਹਿਬ ਮੈਨੂੰ ਪਰਮਾਤਮਾ ਨੇ ਦਿੱਤਾ ਹੋਇਆ, ਤੇ ਆਫ ਕੋਰਸ ਉਹ ਥੋੜੀ ਜਿਹੀ ਯੂ ਗੈਟ ਸਮ ਸਪੋਰਟ ਫਰਮ ਦੈਟ, ਸੋ ਆਮ ਵੈਰੀ ਥੈਂਕਫੁਲ ਜੀ। ਤੁਹਾਡੀ ਰਾਈਡਿੰਗ 'ਚ ਕਿੰਨੇ ਕੈਂਡੀਡੇਟ ਨੇ? ਹਾਂਜੀ, ਆਪਣੀ ਰਾਈਡਿੰਗ 'ਚ ਅਸੀਂ 4 ਜਾਣੇ ਹੈਗੇ ਆ। ਕੀ ਤੋਂ ਸਭ ਤੋਂ ਜ਼ਿਆਦਾ ਕੰਪੀਟੀਸ਼ਨ ਕਿਹਦੇ ਨਾਲ ਸਮਝ ਰਹੇ ਹੋ ਤੁਸੀਂ? You know what, we're all ਸਾਰੇ ਆਪਾਂ ਫੀਮੇਲ ਕੈਂਡੀਡੇਟਸ ਆ, ਪਹਿਲੀ ਰਾਈਡਿੰਗ ਸਾਰੀ ਫੀਮੇਲ ਕੈਂਡੀਡੇਟਸ ਆ, ਐਂਡ we're all first time candidates, ਸੋ ਆਪਣੀ ਜਿਹੜੀ ਇੱਕ ਦੂਜੇ ਨਾਲ ਅਸੀਂ ਗੱਲਬਾਤ ਵੀ ਬਹੁਤ ਪਿਆਰ ਨਾਲ ਕਰਦੇ ਹਾਂ। It's a very clean campaign, ਤੇ the competition is yet to be seen, but I know that obviously ਹੁਣ ਤੁਸੀਂ ਦੇਖੋਗੇ ਵੀ ਜਿਹੜੀ polls ਆਈਆਂ ਹੋਈਆਂ
the echo polls, Conservative Party is in the lead. If there was an election called today, we would have a majority government. ਪਰ ਜਿਹੜੇ ਪੋਲ ਆ ਰਹੇ ਨੇ ਪੀਲ ਦੇ ਤੁਹਾਡੀਆਂ ਰੇਟਿੰਗਾਂ ਦੇ ਉਹਦੇ 'ਚ ਕੀ ਸ਼ੋਅ ਕਰ ਰਹੇ ਨੇ ਤੁਹਾਡੇ ਸੀਟ ਬਾਰੇ? ਹਾਂਜੀ, ਇਹ ਜਿਹੜਾ ਪੋਲ ਹੈਗਾ, this is the most recent poll for today. ਤੇ ਉਹਦੇ 'ਚ ਆਪਾਂ we are ahead and we would have a majority government ਜੇ ਅੱਜ ਦੀ ਤਰੀਕ ਦੇ ਵਿੱਚ ਇਲੈਕਸ਼ਨ ਕਾਲ ਹੋਈ ਹੈ। ਪਰ ਜਿਹੜੇ ਆਪਾਂ ਸਿਟੀ ਦੇ ਵਿੱਚ ਤੁਸੀਂ ਰਹਿ ਰਹੇ ਹੋ ਬਰੈਂਪਟਨ ਦੇ ਵਿੱਚ, ਉੱਥੇ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਨੇ। ਉੱਥੇ ਯੂਨੀਵਰਸਿਟੀ ਕੋਈ ਨਹੀਂ ਹੈਗੀ, ਹਾਈਵੇ ਕੋਈ ਨਹੀਂ ਬਣ ਰਹੇ, ਅਤੇ ਹਸਪਤਾਲ ਦੀ ਬੜੀ ਵੱਡੀ ਘਾਟ ਆ। ਇੰਸ਼ੋਰੈਂਸ ਜਿਹੜੀ ਕਿ ਸਾਡੀ ਆਟੋ ਇੰਸ਼ੋਰੈਂਸ ਆ ਉਹਦੇ ਰੇਟ ਬਹੁਤ ਵਧੇ ਨੇ। ਤੁਸੀਂ ਕੀ ਇਹਦੇ ਬਾਰੇ ਕਹਿਣਾ ਚਾਹੋਗੇ? ਹਾਂਜੀ, ਐਬਸੋਲੂਟਲੀ। ਇਹ ਜੋ ਹੈਗਾ, ਜੋ ਹਸਪੀਟਲ, university, ਇਹ ਸਾਰਾ ਤਕਰੀਬਨ provincial government ਤੇ ਥੱਲੇ ਆਉਂਦਾ। So I am running federally, this is all under the provincial government। ਫਿਰ ਵੀ ਜਿਹੜੀ ਸਾਡੀ federal government ਆ, already ਜਦੋਂ ਦੀ Conservative Party has come in power, ਉਹਨਾਂ ਨੇ ਜਿਹੜੇ Ontario government ਨੂੰ transfers ਦਿੰਦੇ ਆ ਉਹ double ਕੀਤੇ ਹੋਇਆ since we've been in power। So we've doubled the transfers to the provinces। ਤੇ ਜਿਹੜੀ Ontario ਆ ਉਹਨਾਂ ਨੂੰ ਸਭ ਤੋਂ ਵੱਧ ਪੈਸੇ ਮਿਲਦੇ ਆ ਫੈਡਰਲ ਗਵਰਨਮੈਂਟ ਤੋਂ। ਜਿਹੜੀ ਤੁਸੀਂ ਗੱਲ ਕਰਦੇ ਆ, if you're talking about highways and infrastructure, ਉਹਦੇ ਵਿੱਚ ਵੀ ਸਾਡੀ ਜਿਹੜੀ ਕੰਜ਼ਰਵੇਟਿਵ ਸਰਕਾਰ ਆ, ਆਪਣੇ ਜਿਹੜੀ ਗੈਸ ਟੈਕਸ ਫੰਡ ਆ, ਉਹ ਕਾਫੀ ਆਪਾਂ in billions of dollars ਅਸੀਂ Ontario government ਨੇ ਦਿੱਤਾ ਹੋਇਆ। But it's Ontario government, ਜਿਹੜੀ ਲਿਬਰਲ ਸਰਕਾਰ ਆ, ਉਹਨਾਂ ਨੇ ਡਿਸਾਈਡ ਕਰਨਾ ਵੀ ਉਹਨਾਂ ਨੇ ਪੈਸੇ ਉਹ ਕਿਸ ਤਰ੍ਹਾਂ ਯੂਜ਼ ਕਰਨੇ ਆ। ਜੀ, ਹੁਣ ਬਹੁਤ ਸਾਰੇ ਆਪਣੇ ਕਮਿਊਨਿਟੀ ਦੇ ਵਿੱਚ ਬਹੁਤ ਸਾਰੇ ਹਸਬੈਂਡ ਵਾਈਫ ਦੇ ਕੇਸ ਨੇ ਜਿਹੜੇ ਸਪਾਂਸਰ ਕਰਦੇ ਨੇ ਇੰਡੀਆ ਤੋਂ। ਉਹਨਾਂ ਨੂੰ ਅਪਰੋਕਸੀਮੇਟਲੀ 17 ਮੰਥ ਦਾ ਸਮਾਂ ਲੱਗਦਾ। ਹਾਂਜੀ, ਅਗਰ ਤੁਸੀਂ ਇਲੈਕਟ ਹੋ ਜਾਂਦੇ ਹੋ, MP ਬਣ ਜਾਂਦੇ ਹੋ, ਤਾਂ ਤੁਸੀਂ ਕੀ ਕਰੋਗੇ ਉਹਦੇ ਬਾਰੇ 'ਚ? ਹਾਂਜੀ, ਨੋ ਐਬਸੋਲੂਟਲੀ। ਆਪਾਂ ਹੁਣ ਕਾਫੀ, ਮੈਨੂੰ ਕਿੰਨੇ ਸਾਲ ਹੋ ਗਏ ਜਿਹੜੇ ਇਮੀਗ੍ਰੇਸ਼ਨ ਕੇਸਿਸ ਦੇ ਵਿੱਚ ਕੰਮ ਕੀਤੇ ਨੂੰ। ਤੇ ਇਹ ਜੋ ਚੀਜ਼ਾਂ ਹੈਗੀਆਂ, ਵੀ ਆਰ ਆਲਵੇਜ਼ ਮੇਕਿੰਗ ਸ਼ੋਰ ਵੀ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਜਲਦੀ ਆਪਾਂ ਪ੍ਰੋਸੈਸਿੰਗ ਟਾਈਮ ਕਰ ਸਕਦੇ ਹਾਂ ਆਪਾਂ ਕਰਾਂਗੇ। ਜਿਹੜੀ ਹੁਣ ਆਪਣੇ ਤੁਸੀਂ ਦੇਖ ਲਓ, ਇਫ ਵੈਦਰ ਇਟਸ ਪੈਰੈਂਟਲ ਸਪਾਂਸਰਸ਼ਿਪਸ, ਜਿਹੜੀ ਬੈਕਲੌਗ ਆ, ਵੀ ਆਰ ਟਰਾਈਂਗ ਟੂ ਕਲੀਅਰ ਅਪ ਦ ਬੈਕਲੌਗ। ਤੇ ਆਪਣਾ ਜਿਹੜਾ ਫੋਕਸ ਆ ਇਜ਼ ਟੂ ਗੈਟ ਫੈਮਲੀਜ਼ ਹੀਅਰ ਔਰ ਸਪਾਊਸਸ ਹੀਅਰ ਐਜ਼ ਕੁਇਕਲੀ ਐਜ਼ ਪੋਸੀਬਲ। ਤੁਸੀਂ ਹਲਕੇ ਦੇ ਵਿੱਚ ਵੋਟਰਾਂ ਨੂੰ ਰਾਈਡਿੰਗ ਦੇ ਵਿੱਚ ਜਾਂਦੇ ਹੋ ਵੋਟਾਂ ਮੰਗਣ ਵਾਸਤੇ, ਕੀ ਤੁਸੀਂ ਮੇਨ ਤੁਹਾਡਾ ਜਿਹੜਾ ਮੁੱਦਾ ਕੀ ਹੈ, ਕਿਸੇ ਗੱਲ ਤੇ ਤੁਸੀਂ ਗੱਲ ਕਰਦੇ ਹੋ, ਡਿਮਾਂਡ ਕਰਦੇ ਹੋ ਵੋਟਾਂ ਦੀ? ਹਾਂਜੀ, ਉਹਨਾਂ ਨੂੰ ਬਸ ਇਹੀ ਮੇਰਾ ਹੁੰਦਾ ਵੀ ਤੁਸੀਂ ਆਬਵੀਅਸਲੀ ਜਿਹੜੀ ਸਾਡੀ ਗਵਰਨਮੈਂਟ ਆ, ਅਸੀਂ ਫੋਕਸ ਹੈਗੇ ਆ ਜੌਬ ਕ੍ਰੀਏਸ਼ਨ ਦੇ ਵਿੱਚ। ਸੋ ਜਿਹੜੀ ਜਦੋਂ ਦੀ ਸਾਡੀ ਸਰਕਾਰ ਆਈ ਹੈ, ਸਿੰਸ ਦ ਡੈਪਥ ਆਫ ਦ ਗਲੋਬਲ ਰਿਸੈਸ਼ਨ ਵੀਵ ਕ੍ਰੀਏਟਡ। ਪਰ ਆਪਣੇ ਯੂਥ ਬਹੁਤ ਬੇਰੁਜ਼ਗਾਰ ਨੇ, ਉਹਨਾਂ ਦੀ ਜਿਹੜੀ ਅਨਪਲੋਇਮੈਂਟ ਯੂਥ ਦੀ ਉਹ ਬਹੁਤ ਜ਼ਿਆਦਾ। ਹਾਂਜੀ, ਤੇ ਯੈਸ ਦੈਟ ਇਜ਼ ਅ ਬਿਗ ਇਸ਼ੂ ਐਟ ਦ ਡੋਰਸ। ਜਿਹੜੀ ਸਾਡੀ ਸਰਕਾਰ ਆ, ਅਸੀਂ ਆਲਰੇਡੀ ਇੱਕ ਯੂਥ ਸਟ੍ਰੈਟਜੀ ਪਲਾਨ ਅਸੀਂ ਆਲਰੇਡੀ ਇੰਪਲੀਮੈਂਟ ਕੀਤੀ ਹੋਈ ਆ, ਜਿਹੜੀ ਕਿ ਜਿਹੜੇ ਬੱਚੇ, ਜਿਹੜੇ ਯੂਥ ਆ, ਉਹ ਯੂਨੀਵਰਸਿਟੀ ਔਰ ਕਾਲਜ ਤੋਂ ਗ੍ਰੈਜੂਏਟ ਹੁੰਦੇ ਆ, ਇਟਸ ਟੂ ਹੈਲਪ them transition them into finding jobs, because this is a huge issue, job creation। obviously ਜਦੋਂ ਤੁਸੀਂ ਦੇਖ ਲਓ ਕੋਈ ਵੀ ਘਰ ਆ, ਜਦੋਂ jobs ਹੁੰਦੇ ਆ, people have jobs, their families are much better as well। so ਇਹੀ ਸਾਡਾ ਫੋਕਸ ਆ, to ensure ਵੀ ਅਸੀਂ job creation ਤੇ ਅਸੀਂ ਫੋਕਸ ਕਰੀਏ। ਜਿਹੜੀ youth ਆ, make sure that once they graduate that there's jobs available for them। ਜੇ ਹਰਪ੍ਰੀਤ ਸਰਕਾਰ ਦੁਬਾਰਾ ਫਿਰ ਬਣਦੀ ਹੈ ਸੈਂਟਰ ਦੇ ਵਿੱਚ, ਫੈਡਰਲ ਦੇ ਵਿੱਚ, ਤੇ ਕੀ ਜਿਹੜਾ ਕ੍ਰਾਈਮ ਹੈ ਤੇ ਡਰੱਗ, ਇਹਨੂੰ ਕਿਵੇਂ ਕੰਟਰੋਲ ਕਰੇ? ਹਾਂਜੀ, ਜਿਹੜੀ ਤੁਸੀਂ ਦੇਖ ਲਓ ਵੀ ਜਿਹੜੇ ਸਾਡਾ ਟਰੈਕ ਰੈਕਰਡ ਹੈਗਾ ਹਾਰਪਰ ਸਰਕਾਰ ਦਾ, we were very tough on crime। we want to make sure ਜਿਹੜੇ criminals ਆ that they're held accountable and we're on the side of the victims। ਹੁਣ we want to make sure ਜਿਹੜੀ streets and communities ਆ that they're safe। so there's many different policies that we've put in many different legislations where ਜਿਹੜੀ crime, if somebody commits a crime, that their sentence is a lot longer, because we understand the importance of keeping our streets safe, keeping our communities safe। ਤੇ ਜਿਹੜੀ ਆਪਾਂ drugs ਦੀ ਗੱਲ ਕਰਦੇ ਆ, obviously we're saying no to legalizing marijuana। ਇਹ ਜੋ ਅਸੀਂ completely we're against drugs। we don't want our kids being involved in drugs। ਹਾਂ, ਤੁਸੀਂ ਆਪਣੇ ਵੋਟਰਾਂ ਨੂੰ ਨਿੰਦਰ ਕੀ ਅਪੀਲ ਕਰਨੀ ਚਾਹੋਗੇ ਕਿ ਉਹ ਤੁਹਾਨੂੰ ਵੋਟਾਂ ਕਿਉਂ ਪਾਉਣ 19 ਅਕਤੂਬਰ ਨੂੰ? ਹਾਂਜੀ, ਮੇਰੀ ਬਸ ਇਹੀ ਬੇਨਤੀ ਹੈ ਵੀ ਅਕਤੂਬਰ 19 ਤਰੀਕ ਨੂੰ ਤੁਸੀਂ ਪਲੀਜ਼ ਜ਼ਰੂਰ ਮੈਨੂੰ ਵੋਟ ਪਾਇਓ ਜੀ। ਤਕਰੀਬਨ ਆਲਮੋਸਟ 20 years 20 ਸਾਲਾਂ ਤੋਂ ਮੈਂ ਸੇਵਾ ਕਰਦੀ ਆ ਰਹੀ ਹਾਂ ਬਰੈਂਪਟਨ ਦੇ ਵਿੱਚ। ਮੈਂ ਕਾਫੀ ਕੰਮ ਕੀਤੇ ਹੋਏ ਆ ਐਜ਼ ਅ ਫਾਰਮਰ ਸਕੂਲ ਟੀਚਰ, ਸਕੂਲ ਪ੍ਰਿੰਸੀਪਲ,
ਰੀਜਨ ਅਪੀਲ ਦੇ ਵਿੱਚ ਵੀ ਕੰਮ ਕੀਤਾ ਹੋਇਆ, ਹੈਲਥ ਡਿਪਾਰਟਮੈਂਟ ਦੇ ਵਿੱਚ, ਹੈਲਪਿੰਗ ਫੈਮਲੀਜ਼, ਹਾਈ ਰਿਸਕ ਫੈਮਲੀਜ਼ ਇਨ ਵੈਰੀ ਇੰਟੈਂਸ ਐਂਡ ਕ੍ਰਾਈਸਿਸ ਸਿਚੁਏਸ਼ਨਸ। ਪਿਛਲੇ ਤਕਰੀਬਨ 4.5 ਸਾਲ ਮੈਂ MP ਪਰਮ ਗਿੱਲ ਦੇ ਆਫਿਸ ਦੇ ਵਿੱਚ ਵੀ ਕੰਮ ਕੀਤਾ ਹੋਇਆ। ਸੋ ਮੈਂ ਬਰੈਂਪਟਨ ਦੇ ਜੋ ਮੁਸ਼ਕਲਾਂ ਆ ਉਹ ਮੈਂ ਜਾਣਦੀ ਹਾਂ, ਉਹਨਾਂ ਦੇ ਵਿੱਚ ਮੈਂ ਕਾਫੀ ਕੰਮ ਕੀਤਾ ਹੋਇਆ, ਕਾਫੀ ਲੋਕਾਂ ਦੇ ਲਈ ਸੇਵਾ ਕੀਤੀ ਹੋਈ ਆ। ਅਤੇ ਮੈਂ ਇਹੀ ਕਹਿੰਦੀ ਵੀ ਗਾਹਾਂ ਵੀ ਮੈਂ ਚਾਹੁੰਦੀ ਜੇ ਤੁਸੀਂ ਮੈਨੂੰ ਮੌਕਾ ਦਿਓਗੇ ਵੀ ਮੈਂ ਇਸੇ ਤਰ੍ਹਾਂ ਕੰਮ ਕਰਾਂ ਸਾਰਿਆਂ ਦਾ। ਸੋ ਬੇਨਤੀ ਹੈ ਵੀ ਅਕਤੂਬਰ 19 ਤਰੀਕ ਨੂੰ ਤੁਸੀਂ ਪਲੀਜ਼ ਜ਼ਰੂਰ ਵੋਟ ਪਾਇਓ। If you look at all of the candidates, I'm the best candidate. I've got the most experience working in Brampton. Thank you ਜੀ। ਨਿੰਦਰ, ਮੈਂ ਤੁਹਾਡਾ ਧੰਨਵਾਦ ਕਰਦਾ, ਵਿਸ਼ੇਸ਼ ਕਰਕੇ ਇਸ ਕਰਕੇ ਵੀ ਧੰਨਵਾਦ ਕਰਦਾ ਕਿ ਤੁਸੀਂ ਪਹਿਲੀ ਵਾਰੀ ਕਿਸੇ TV ਤੇ ਪੰਜਾਬੀ ਦੇ ਵਿੱਚ ਇੰਟਰਵਿਊ ਦਿੱਤੀ ਆ, ਇਸ ਲਈ ਮੈਂ ਤੁਹਾਨੂੰ ਸ਼ਾਬਾਸ਼ ਦਿੰਦਾ, ਕਿਉਂਕਿ ਇੱਥੇ ਦੇ ਜੰਪਲ ਹੋ ਕੇ ਫਿਰ ਵੀ ਤੁਸੀਂ ਪੰਜਾਬੀ ਵਧੀਆ ਹੱਦ ਤੱਕ ਬੋਲ ਸਕਦੇ ਹੋ। ਸਾਡੀਆਂ ਸ਼ੁਭ ਸ਼ਾਮਾਂ ਤੁਹਾਡੇ ਨਾਲ ਨੇ। ਅੱਜ ਸਟੂਡੀਓ 'ਚ ਪਹੁੰਚਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਜੀ, ਥੈਂਕ ਯੂ ਸੋ ਮਚ। ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਬਰੈਂਪਟਨ ਵੈਸਟ ਤੋਂ ਕੰਜ਼ਰਵੇਟਿਵ ਕੈਂਡੀਡੇਟ ਨਿੰਦਰ ਥਿੰਦ ਦੇ ਨਾਲ। ਸਾਨੂੰ ਆਸ ਹੈ ਕਿ ਤੁਹਾਨੂੰ ਇਹ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਹੈ ਤਾਂ ਤੁਸੀਂ ਸਾਨੂੰ ਹੇਠ ਲਿਖੇ ਈਮੇਲ 'ਤੇ ਆਪਣਾ ਵਿਚਾਰ, ਆਪਣਾ ਸੁਝਾਅ ਭੇਜ ਸਕਦੇ ਹੋ। ਅਗਲੇ ਹਫ਼ਤੇ ਅਸੀਂ ਨਵੇਂ ਮਹਿਮਾਨਾਂ ਦੇ ਨਾਲ ਇੱਕ ਨਵਾਂ ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ। ਤੁਹਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ।